ਜੀ ਮੈਂ ਕੀਤੀ ਰਸੋਈ ਦੀ ਸੈਟਿੰਗ ਥੋੜ੍ਹਾ ਨੀਚੇ ਵਾਲਾ, ਜਿਹੜਾ ਬੜਿਆਂ ਵਾਧੇ ਦੇ ਨੀਚੇ ਹੈ ਨਾ ਉਹ ਵਾਲੀ ਚੀਜ਼ ਆ, ਉੱਥੇ ਮੈਂ ਇਸ ਤਰ੍ਹਾਂ ਕੱਪੜਾ ਵਿਛਾ ਕੇ ਸਾਰੇ ਆਪਣੇ ਡੱਬੇ ਡੁੱਬੇ ਜੋ ਆ ਟਕਾਏ ਆ, ਇੱਧਰ ਤੋਂ ਚਾਨਣ ਨਹੀਂ ਪੈਣ ਡਿਆ, ਆਹ ਦੇਖੋ ਇਸ ਤਰ੍ਹਾਂ ਕਰਕੇ ਆ ਛਾਨਣਾ ਬਰਤਨਾਂ ਵਾਲਾ ਇੱਥੇ ਟਕਾ ਦਿੱਤਾ, ਥੱਲੇ ਕੱਪੜਾ ਵਿਛਾ ਦਿੱਤਾ ਵਾ, ਅਤੇ ਨਾਲ ਨਾਲ ਚਾਹ ਆ ਗਏ ਬੱਚੇ ਸਕੂਲੋਂ, ਅਤੇ ਚਾਹ ਬਣਾਈ ਸਾਰਿਆਂ ਵਾਸਤੇ, ਸਰ ਵੀ ਆ ਗਏ, ਅਤੇ ਨਾਲ ਆਲੂ ਗੰਢਿਆਂ ਦੇ ਬਣ ਰਹੇ ਆ ਜੀ ਪਕੌੜੇ ਗਰਮਾ ਗਰਮ, ਅਤੇ ਇਹ ਹੁਣ ਖਾਣੇ ਸਾਰਿਆਂ ਦੇ। ਜੋ ਉੱਤ ਨੂੰ ਮੈਂ ਘੱਲਿਆ ਸੀ ਛੱਤ ਤੋਂ ਕੱਪੜੇ ਲਿਆਉਣ ਵਾਸਤੇ, ਮੈਂ ਜਿਹੜੇ ਸੁੱਕੇ ਲਾ ਲਿਆ, ਬੇਟਾ ਉੱਧਰ ਰੱਖ ਦੇ ਉਹ ਕਮਰੇ 'ਚ, ਉੱਥੇ ਨਾ ਇੱਕ ਸਾਈਡ 'ਤੇ, ਜਾਂ ਇੱਧਰ ਰੱਖ ਦੇ ਆਹ ਛੋਟੇ ਵਾਲੇ ਰੂਮ 'ਚ, ਇੱਧਰ ਰੱਖ ਦੇ, ਬਾਅਦ 'ਚ ਜੋੜ ਦੇ ਇਹਨਾਂ ਨੂੰ, ਰੱਖ ਦੇ ਮੇਰਾ ਪੁੱਤ, ਲਾਈਟ ਬੰਦ ਕਰ ਦੇ ਅੰਦਰ ਦੀ। ਅਤੇ ਸਰ ਸੌਂ ਗਏ ਆਣ ਕੇ, ਹੁਣ ਚਾਹ ਚੁ ਬਣਾ ਕੇ ਠਾਉਂਦੇ ਆ। ਮੰਨੂ ਆਇਆ ਨਹੀਂ ਇੱਥੋਂ, ਜਾਂ ਮੇਰੇ ਪੁੱਤ ਨੂੰ ਆਵਾਜ਼ ਮਾਰ ਕੇ ਲਿਆ, ਜਾ ਉਹਨੂੰ ਕਹਿ ਮੰਮਾ ਸੱਦਣ ਦੇ ਆ ਜਾ। ਅਤੇ ਹੁਣ ਇਹਨਾਂ ਨੂੰ ਪਕੌੜੇ ਪਕੌੜੇ ਖਵਾ ਦਿੰਦੇ ਇੱਕ ਵਾਰੀ, ਆਲੂ ਗੰਢੇ ਦੇ ਪਕੌੜੇ ਨਾ ਬਹੁਤ ਟੇਸਟੀ ਬਣਦੇ ਆ, ਕੜਾਹੀ ਮੇਰੀ ਕੁੰਡੇ ਟੁੱਟ ਗਿਆ, ਇੱਕ ਕੁੰਡਾ ਟੁੱਟ ਗਿਆ ਸੀ ਅਤੇ ਉਹ ਫਿਰ ਡਿੱਗਦੀ ਨਹੀਂ ਸੀ ਕੜਾਹੀ, ਇੱਕ ਕੁੰਡੇ ਦੇ ਨਾਲ ਗੈਸ 'ਤੇ ਡਿੱਗ ਡਿੱਗ ਜਾਂਦੀ ਸੀ, ਫਿਰ ਮੇਰੇ ਕੁੰਡਾ ਆਪ ਹੀ ਤੋੜਤਾ, ਮੈਂ ਹਾਂ ਇਹਨੂੰ ਹੁਣ ਚੇਂਜ ਕਰਨਾ ਪੈਣਾ ਕੜਾਹੀ ਨੂੰ, ਗਰਮ ਗਰਮ ਪਕੌੜੇ ਬਣ ਰਹੇ ਆ ਆਲੂ ਗੰਢਿਆਂ ਵਾਲੇ। ਇਸ ਵੇਲੇ ਨਾ ਇੱਕ ਤਾਂ ਠੰਡ ਹੋ ਗਈ ਆ, ਅਤੇ ਚਾਹੇ ਆਪਾਂ ਬਣਾਏ ਜਾਂ ਸਾਰੀਆਂ ਚੀਜ਼ਾਂ ਖਾਣ ਪੀਣੀ, ਪਰ ਇਹ ਹੁੰਦਾ ਵੀ ਕੁਛ ਨਾ ਕਿਸੇ ਵੇਲੇ ਨਮਕੀਨ ਦਾ ਬੜਾ ਮਨ ਕਰ ਲਿਆਂਦਾ, ਅਤੇ ਕੋਈ ਚੀਜ਼ ਨਮਕੀਨ ਦੀ ਖਾਈਏ, ਮਿੱਠਾ ਜਿਹਾ ਵੀ ਕਿਸੇ ਵੇਲੇ ਚਾਹ ਨਾਲ ਖਾਣ ਨੂੰ ਦਿਲ ਨਹੀਂ ਕਰਦਾ, ਅਤੇ ਫਿਰ ਇਹੀ ਹੱਲ ਆ ਆਪਣੇ ਕੋਲ, ਪੰਜਾਬੀਆਂ ਕੋਲ ਅਤੇ ਪਕੌੜੇ ਪਕੌੜੇ ਬਣਾ ਲਓ, ਖੰਘਾ ਖੁੰਘਾ ਲੱਗਿਆ ਸਭ ਚੱਲੀ ਜਾਂਦਾ, ਕੋਈ ਗੱਲ ਨਹੀਂ ਹੁਣ ਕੀ ਕਰੀਏ, ਖੰਘਾਂ ਤਾਂ ਹਟਣੀਆਂ ਨਹੀਂ ਆ। ਖਾਓ ਕਰਮਾ ਗਰਮ, ਦੇਖੋ ਕਿੰਨੇ ਸੋਹਣੇ ਬਣੇ ਆ ਨਾ ਪਕੌੜੇ, ਥੋੜ੍ਹੇ ਜਿਹੇ ਹੋਰ ਬਣਾ ਲਈਏ, ਫਿਰ ਆਪਾਂ ਇਹਨਾਂ ਨੂੰ ਖਾਣ ਲਈ ਦਿੰਦੇ ਹਾਂ ਸਾਰਿਆਂ ਨੂੰ। ਜੋਤੋ ਕੀ ਗੱਲ ਆ, ਇਹ ਕਿਉਂ ਡਿਆ ਲੱਕੀ, ਕਿਉਂ ਰੋਣਾ ਪਾਈ ਜਾਂਦਾ ਇੰਨਾ, ਆ ਜਾਓ ਥੱਲੇ ਆ ਜਾਓ, ਕੋਟੀ ਪਾਉਣ ਵਾਲੇ ਮੁੰਡੇ ਆਣ ਕੇ ਥੱਲੇ, ਠੰਡ ਜੀ ਆ, ਬਿਮਾਰ ਹੋਏਗਾ। ਪਕੌੜੇ ਬਣ ਗਏ ਪਰੋਣ ਜੋਗੇ, ਨਾਲ ਆਪਾਂ ਗਰਮ ਗਰਮ ਚਾਹ ਪੀਂਗੇ। ਹੋਰ ਜੀ ਸਭ ਪਰਿਵਾਰ ਚੜ੍ਹਦੀ ਕਲਾ ਚ, ਮਾਰਾ ਸੁੱਖ ਰੱਖੇ ਸਾਰਿਆਂ ਨੂੰ, ਰਿਸ਼ਕ ਦੇਵੇ ਪਈ ਖਾਣ ਲਈ, ਮਿਹਨਤ ਤਾਂ ਆਪੋ ਆਪਣੀ ਕਰਨੀ ਸਾਰਿਆਂ ਨੂੰ, ਵਾਹਿਗੁਰੂ ਸਾਰਿਆਂ ਦੇ ਕਰਨੀ ਭਾਗੀ ਸੱਚੇ ਪਾਤਸ਼ਾਹ ਸੁੱਖ ਕਰੇ, ਸਾਰਾ ਦਿਨ ਇਹਨੂੰ ਨਾ ਚਾਹ ਜਿਹੜੀ ਆ ਉਹ ਫੈਂਟ ਕੇ ਰੱਖੀ ਰੱਖਣਾ। ਨਾਲ ਆਪਾਂ ਖਾ ਲਈਏ ਗਰਮਾ ਗਰਮ ਪਕੌੜੇ, ਸਾਰਿਆਂ ਨੂੰ ਖੁੜਾ ਪਿਆਉਂਦੇ ਹਾਂ ਖਾਣ ਵਾਸਤੇ। ਥੋੜੇ ਬਹੁਤ ਜਿਹੜੇ ਦੇਖੋ ਕਿੰਨੇ ਵਧੀਆ ਲੱਗਣ ਡੇ, ਤੇ ਥੋੜਾ ਜਿਹਾ ਬੇਸਣ ਬਚਿਆ ਉਹ ਵੀ ਬਣਾ ਲੈਂਦੇ, ਥੋੜਾ ਰੰਗ ਚੱਲ ਰੱਖਣ ਲੱਗਣ ਡਿਆ, ਮੈਂ ਹਲਦੀ ਪਾਈ ਥੋੜੀ ਜਿਹੀ ਇਹਨਾਂ ਚ, ਫਿਰ ਕਲਰ ਬੜਾ ਸੋਹਣਾ ਆਉਂਦਾ, ਤੈਨੂੰ ਨੀ ਸੁਣਦਾ ਵੇ ਭੱਜਿਆ ਜਿਹਾ।
ਜਦੋਂ ਉੱਥੇ ਬੈਠੇ ਕਿੱਦਾਂ ਦੇ ਬਣੇ ਸੀ ਹੋਣੇ? ਖਾ ਲਓ ਤੁਸੀਂ ਵੀ ਪੁੱਤ। ਹਾਂਜੀ ਮੈਂ ਚੱਲ ਚਾਹ ਦੇ ਨਾਲ ਚਾਹ ਲਿਆ ਦਿੰਦੀ ਪੁੱਤ, ਤੁਹਾਨੂੰ ਵੀ ਲਿਆ ਦਿੰਦੀ। ਮੈਨੂੰ ਆਖੇ ਲੱਗ ਪੁੱਤ, ਬਹਿ ਆਰਾਮ ਨਾਲ। ਕੱਦੂਆਂ ਦੇ ਵੀ ਬਣਾ ਕੇ ਦਿੰਦੀ ਹਾਂ, ਪੂਰ ਕੱਢ ਕੇ ਦੇ ਵੀ ਫੜਾ ਦੀ ਇਹਨਾਂ ਨੂੰ। ਹਾਂਜੀ ਸਾਹਮਣੇ ਛੱਕ ਛਕਾ ਲਏ ਪਕੌੜੇ ਛਕੌੜੇ ਥੋੜੇ ਬਹੁਤ, ਇੱਕ ਦੋ ਲੱਕੀ ਨੂੰ ਵੀ ਪਾਉਣੇ ਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਕਰ ਦੀਏ ਬੰਦ, ਆਪਾਂ ਹੁਣ ਤਾਂ ਚਾਹ ਪੀ ਲੈਂਦੇ ਆਪਾਂ ਵੀ। ਉਹ ਵੀ ਆ ਬੱਚੇ ਹੁਣ ਅਤੇ ਕੁਝ ਲੱਕੀ ਨੂੰ ਪਾਉਂਦੇ, ਕੁਝ ਆਪਾਂ ਖਾਂਦੇ, ਨਾਲੇ ਉਹਨਾਂ ਦੀ ਪਲੇਟ ਵਹਿੰਦੇ ਆ, ਖਾ ਲਏ ਆ ਕੇ ਥੋੜ੍ਹੇ ਬਹੁਤ ਬਚਾਏ ਉਹਨੂੰ। ਹਾਂ ਖਾ ਨਹੀਂ ਰਿਹਾ ਮੈਨੂੰ, ਆ ਵੇਖੋ ਮੈਨੂੰ ਦੇ ਕੰਮ, ਆਲੂ ਕੱਢ ਕਰਕੇ ਇੱਥੇ ਐਵੇਂ ਦੇ ਕੰਮ ਪੁੱਠੇ ਹੁੰਦੇ ਆ ਸਾਰੇ। ਲੈ ਚੋ ਦੋ ਕੁ ਠੰਡੇ ਲੱਕੀ ਨੂੰ ਪਾ ਕੇ ਆਵਾਂ, ਇੰਨੇ ਵੀ ਦੇਣੇ ਲੱਕੀ ਨੂੰ ਮੈਂ ਪਹਿਲਾਂ ਪਾ ਕੇ ਨਾ, ਹੋਵੇ ਖਾਵੇ ਨਾ ਤਾਂ ਖਰਾਬ ਕਰਦੇ, ਪਤਾ ਨਹੀਂ ਕਿੱਥੇ ਗਿਆ। ਅਰੇ ਤੈਨੂੰ ਟਿੱਕ ਲਿਆ, ਆ ਜਾ ਲੈ ਆ ਖਾ। ਸਵਾਦੀ ਹੋਰ ਦਿੰਦੀ ਹਾਂ ਫਿਰ, ਆ ਖਾ ਲਾ ਆਪਣੀ ਖਾ ਗਿਆ, ਚੱਲ ਤੈਨੂੰ ਦਿੰਦੀ ਹੋਰ ਬਹੁਤ ਹੋਰ ਦਿੰਦੀ। ਇਹ ਰਹਿੰਦਾ ਬਾਹਰੇ ਫਰੀਡਮ ਮਾਣਦਾ ਅਤੇ ਖਾਂਦਾ ਪੀਂਦਾ ਘਰੋਂ ਆ, ਇੱਥੋਂ ਬਾਬਾ ਜੀ ਨੇ ਦਾਣਾ ਪਾਣੀ ਜਿਹੜਾ ਇੱਥੇ ਲਿਖਿਆ। ਹਾਂ ਆ ਜਾ ਆ ਜਾ ਇੱਧਰ ਆ ਜਾ, ਜੋਤੋਂ ਸਾਡਾ ਸੌਂ ਗਿਆ, ਚਾਹ ਪਾਣੀ ਪੀ ਕੇ ਸੌਣ ਦੀ ਕੋਸ਼ਿਸ਼ ਕਰਨ ਡਿਆ। ਐਵੇਂ ਤੈਨੂੰ ਕੁੱਟ ਪੈਣੀ, ਆਹ ਪੈਨ ਤੋੜਨ ਡਿਆ ਜੀ, ਕੰਮ ਤਾਂ ਮੇਰਾ ਮੋਰੀ ਨਾਲ ਮੇਰੇ ਟੀਚਰਾਂ ਨੂੰ ਮੈਸੇਜ ਵੀ ਕਰਦੀ ਹਾਂ ਵੀ ਇਹ ਰੋਜ਼ ਕੰਮ ਜਿਹੜਾ ਕੰਪਲੀਟ ਨਹੀਂ ਹੈ ਕਰਾ ਦਿਓ, ਮੁੜ ਕੇ ਹੋਰ ਮਹੀਨੇ ਤਾਈਂ ਪੇਪਰ ਸ਼ੁਰੂ ਹੋ ਜਾਣੇ, ਤੇਰੇ ਕੰਨਾਂ 'ਤੇ ਲਾਓ ਚਾਰ ਕੇ ਰੱਖ ਕੇ। ਆ ਜੀ ਜੋਤੂ ਦਾ ਸੂਟ ਸੀ ਨਾ ਮੈਂ ਇੱਕ ਹੋਰ, ਜੇ ਜੋਤੂ ਨੂੰ ਨਾ ਪਸੰਦ ਆਇਆ ਫਿਰ ਮੈਂ ਆਪਣਾ ਸੀ ਲੂੰਗੀ ਆ ਰੈੱਡ ਕਮੀਜ਼, ਅਤੇ ਨਾਲ ਇਹਦੇ ਸਿਰਫ ਪ੍ਰਿੰਟ 'ਚ ਹੈਗੀ ਆ ਸਲਵਾਰ। ਦੂਜਾ ਸਾਰਾ ਸੂਟ ਬਣ ਗਿਆ, ਬਸ ਉਹਦਾ ਥੋੜ੍ਹਾ ਕੰਮ ਰਹਿ ਗਿਆ ਅਤੇ ਉਹ ਰੀਤਾਂ ਨਹੀਂ ਮੇਰੀਆਂ ਆਈਆਂ, ਉਹਦਾ ਕਰਕੇ ਉਨਾ ਹੀ ਕੰਮ ਅੜੀ ਜਾਂਦਾ ਅੜੀ ਜਾਂਦਾ, ਗਾਂ ਦਾ ਗਾਂ ਪਈ ਜਾਂਦਾ ਵਾ। ਅਤੇ ਇਹਨੂੰ ਤੈਨੂੰ ਐਮੂ ਵੀ ਪਾ ਗਿਆ ਨਾ ਪਕੌੜੇ ਖਾ ਪੀ ਦੇ, ਹੁਣ ਤੂੰ ਬਹਿ ਜਾ ਆਰਾਮ ਨਾਲ, ਸ਼ਾਮਾਂ ਝੱਟ ਹੀ ਹੋ ਜਾਂਦੀਆਂ, ਹਨੇਰਾ ਜਿਹਾ ਝੱਟ ਹੀ ਹੋ ਜਾਂਦਾ, ਫਿਰ ਬਹਿ ਜਾ ਲੱਕੋ ਬਹਿ ਜਾ। ਕੱਪੜੇ ਕੱਪੜੇ ਤਾਂ ਜਿੰਨੇ ਮਰਜ਼ੀ ਧੋਈ ਜਾਓ, ਫਿਰ ਹੁੰਦਾ ਵੀ ਅੱਜ ਫਿਰ ਕੱਪੜਿਆਂ ਦੀ ਵਾਰੀ ਨਹੀਂ ਛੱਡਦੀ। ਠੀਕ ਆ ਜੀ ਫਿਰ ਮਿਲਦੇ ਆਪਾਂ ਨੈਕਸਟ ਇਹ ਵੀਡੀਓ 'ਚ, ਰੱਬ ਰਾਖਾ ਜੀ, ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।